सिखा दी आवाज़ सतलुज टीवी वेख रहे सारे दर्शकों का स्वागत है। मैं कमलजीत कौर लैके हाजिर हाँ खास पेशकश। साड़ी अज की खास पेशकश दे विच असी कुछ पुराने पन्ने खोलने ने। अज असी गल करनी है तकरीबन सन 1986 तो 88 के दरम्यान की। मोगा दे कोट ईसे खां दा रहन वाला सरदार जोगिंदर सिंह अपने खेतों के ट्रैक्टर के नाल वाही करता है तो अचानक पंजाब पुलिस जोगिंदर सिंह दे कोल पहुँचती है तो जोगिंदर सिंह नू चुक के थाने लै जाती है। उस दिन तो बाद जोगिंदर सिंह दा कुछ पता नहीं लगता कि वह कित्थे गए ने। जदों कहानी कुछ अगे वधदी है परिवारक मैंबर लभण की कोशिश करते ने तो बहुत तशद्दद ते दर्दनाक पन्ने खुलते ने। इस कहानी दे तार ऑपरेशन ब्लैक थंडर दे नाल भी जुड़ते ने, खाड़कूवाद दे नाल भी जुड़ते ने। की ये पूरी कहानी है, क्यों जोगिंदर सिंह नू खेतां चों चुकिया जांदा है, क्यों पुलिस उन्हां ते तशद्दद करदी है ते उन्हां दी लाश तक नहीं लभदी। इस कहानी दे कई किरदार ने ते एक किरदार साडे नाल मौजूद ने बीबी भुपिंदर कौर जेड़े कि जोगिंदर सिंह दे भांजी ने। इन्हां तो उस पूरी घटना दे बारे जानांगे कि आखिरकार होया की सी। बीबी जी बहुत बहुत स्वागत है। सत श्री अकाल जी। सरदार जोगिंदर सिंह थोड़े मामा जी सी। हाँ जी। ते 1986 तो 88 दे दरम्यान दी ये गल है। हाँ जी। की होया सी उस वेले? एक खेतीबाड़ी करन वाला परिवार खेती खेतां दे विच ओह कर रहे ने, पुलिस चुक के लै क्यों जांदी है उन्हां नूं? ये मैडम जी मामा जी मेरे जोगिंदर सिंह ने, ये दो भरा ने ठाकर सिंह और जोगिंदर सिंह, जिहड़े कोटी सिखां दे कोल पिंड हैगा नानके साडे, नाने नानी दी पहिलां डैथ हो गई सी, मेरे मदर भी उत्थे रहिंदे सी ते मदर उत्थे रहण करके गए सी कि मामी जी दे छोटे बच्चे सी ते उन्होंने कितने जाना सी ते शादी कुड़ी दी कीती सी पहलां ही। वह एक खेतीबाड़ी करन वाले भोले लोग जोगिंदर सिंह इस तरह का सी, कोई ABC वगैरह कोई चातर चलाक जां किसी तरह का खेती करने वाले बेचारे इदां दे भोले भाले लोग सीगे। भोले भाले लोगों ने एक थां ते रिश्ते दस पे ते रिश्ता कर दिता लड़की का, जिहदा नां जसप्रीत कौर सी, जस्सी कह के बुलाउंदे सी। थोड़ी कजन सिस्टर? मेरी कजन सिस्टर जी। असीं छोटे सी बहुत, ये गल्लां सारियां असीं अपने कन्नां नाल सुणदे सी। फिर जदों कोई आस पास तो आके पता लग्गिया कि इदां उहनां दे घरे पुलिस पैंदी है, पुलिस क्यों पैंदी है कि वह खाड़कू इदां दसण विच आया, फिर मामा जी ने चाहिया कि ये रिश्ता वापस लिया जाए कहण कमाण ते, पर फिर इन्ने बेचारे वो हिम्मत नहीं सी रखते कि असी सानू मार ना देन जां पुलिस वाले ना मार देन जां जे रिश्ते तो ना दित्ते ना कीती तो फिर भी मार ना दे। उस मौत तो डरदे ने लड़की दी शादी की थी। बहुत छोटी शादी की थी, जिदा किसी नूं पता ना चले चोरां वांगू शादी की थी, सिंपल मैरिज की थी। कोई 8-9 महीने बीते तो जिदा उन्होंने पुलिस घर मामा जी ने तंग कर लगी, तुसे इत्थे कुड़ी व्याई है इदा इदा ये गल, मतलब कि इदा वड्डे गल्लां करदे सी, सानू भी समझ लगदी सी, सानू भी डर लगदा सी पुलिस की लैण आई है, दीदी दा विआह कीता है तां आई है जां पुलिस क्यों आउंदी है। ते जिदा वड्डे बच्चियां नू कह दिंदे ने कि तुसी अंदर जाओ, असीं अंदर जाके लुक जांदे पुलिस फड़, सानू भी उस टाइम ते अंदर रख दिंदे सी कि पुलिस बच्चियां नू भी लैण आ जाओ फड़ के। उस टाइम दौर ही इदां सी। जद मामा जी ते 8-9 महीने बीत गए तो दसण विच आया कि वह अपना घर छड के चले गए, पुलिस उहदे कजन सहुरे जिहदे विच 8-10 लोग सी, ननान भरा और मेरी कजन सिस्टर दे बच्चे और उहदे देर जेठ ते उह देर जेठ दे बच्चे, उन्होंने पता नहीं कितने चले गए, कितने महाराष्ट्र च कहते चले गए सी। जो उन्होंने डैथ मारे गए फिर वो सब चीज़ का पता चलिया कि उस जगह पर। देखो जब मामा जी खेतों पुलिस आई पिछे, मैं ये दसना चाहनी हाँ कि मेरे मामे का कसूर यह सीगा
कि उन्हें एक लड़की का कितने रिश्ता कर दिता से जिहड़ा मामे नूं पता भी नहीं सीगा भी वह लोग किस तार नाल जुड़े ने किस तरह के हैगे। एक जिमीदार ने जिमीदार लिए रिश्ता करना हुंदा ते उन्हें एक लड़का वेख के विच कोई विचोला पाया गया सी ਇਹ ਮੈਨੂੰ ਪਤਾ ਨਹੀਂ ਸੀਗਾ ਨੇੜੇ ਕੋਈ ਪਿੰਡ ਸੀ ਕਰਮੂ ਵਾਲਾ ਉੱਥੇ ਦੀ ਉੱਥੇ ਮੈਰਿਜ ਕੀਤੀ ਸੀ ਰਿਸ਼ਤਾ ਕੀਤਾ ਸੀਗਾ ਤੇ ਜਦ ਪੁਲਿਸ ਸਾਹਮਣੇ ਆਈ ਮਾਮਾ ਜੀ ਟਰੈਕਟਰ ਵਾਹੁੰਦੇ ਸੀਗੇ ਤੇ ਜਦ ਪੁਲਿਸ ਆਈ ਪੁਲਿਸ ਨੇ 8-10 ਪੁਲਿਸ ਵਾਲੇ ਸੀਗੇ ਗੱਡੀਆਂ ਖਿਲਾਰੀਆਂ ਮਾਮਾ ਜੀ ਦਾ ਟਰੈਕਟਰ ਖਿਲਾਰਿਆ ਮਾਮਾ ਜੀ ਨੂੰ ਖਿੱਚ ਕੇ ਉੱਤੋਂ ਲਾਇਆ ਮਾਮਾ ਜੀ ਨੇ ਬਹੁਤ ਧਰਲੇ ਲਏ ਕਿ ਮੇਰੀ ਮਦਰ ਵੀ ਪਿੱਛੇ ਭੱਜੇ ਮਾਮੀ ਭੱਜੀ ਵੀ ਕੀ ਗੱਲ ਹੋ ਗਈ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਪੁਲਿਸ ਵਾਲਿਆਂ ਨੇ ਤੇ ਅਸੀਂ ਛੋਟੇ ਛੋਟੇ ਸੀ ਸਾਨੂੰ ਕਹਿੰਦੇ ਲੁਕ ਜੇ ਪਰ ਅਸੀਂ ਜਦੋਂ ਲੱਗਦਾ ਸੀ ਮੈਨੂੰ ਲੱਗਦਾ ਸੀ ਮੇਰੀ ਮਦਰ ਨੂੰ ਵੀ ਨਾ ਲੈ ਜਾਣ ਮਾਮੀ ਜੀ ਨੂੰ ਵੀ ਨਾ ਲੈ ਜਾਣ ਅਸੀਂ ਬੱਚੇ ਫਿਰ ਵੀ ਨਿਕਲ ਕੇ ਦੇਖਿਆ ਕਿ ਉੱਥੇ ਖਿੱਚ ਤੂ ਕੇ ਮਾਮਾ ਜੀ ਲੈ ਗਏ ਮਾਮੀ ਤੇ ਮੇਰੀ ਮੰਮੀ ਰੋਂਦੇ ਰੋਂਦੇ ਘਰ ਆ ਗਏ ਤੇ ਪੁਲਿਸ ਵਾਲੇ ਲੈ ਗਏ ਨੇ ਪਤਾ ਨਹੀਂ ਕਿੱਥੇ ਲੈ ਗਏ ਨੇ ਫਿਰ ਲੋਕਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਪੁਲਿਸ ਵਾਲੇ ਆਏ ਲੈ ਗਏ ਤੇ ਮਾਮਾ ਮਾਮੀ ਤੇ ਮੇਰੀ ਮੰਮੀ ਮਾਮਾ ਜੀ ਇੱਦਾਂ ਕਹਿੰਦੇ ਰਹੇ ਕਿ ਮੇਰੇ ਤੋਂ ਟਰੈਕਟਰ ਵੀ ਲੈ ਲਓ ਮੇਰੇ ਤੋਂ ਜ਼ਮੀਨ ਵੀ ਮੈਂ ਤੁਹਾਡੇ ਨਾਲ ਲੈ ਦੇਵਾਂਗੇ ਮੈਨੂੰ ਆਪਣੀ ਕੁੜੀ ਦਾ ਨਹੀਂ ਪਤਾ ਹੈਗਾ ਕਿੱਥੇ ਗਿਆ ਜੀ ਅਸਲ ਵਿੱਚ ਇਹ ਸਾਡੇ ਅੱਖਾਂ 'ਚ ਵੇਖਣ ਦੀ ਗੱਲ ਹੋਈ ਹੈ ਜਦੋਂ ਉਹਨਾਂ ਨੇ ਇੱਕ ਨਹੀਂ ਸੁਣੀ ਮਾਮਾ ਜੀ ਨੇ ਖਿੱਚ ਕੇ ਵਿੱਚ ਪਾਇਆ ਅਤੇ ਫਿਰ ਕਹਿੰਦੇ ਕਿ ਕੋਟੀ ਸੇਖਾਂ ਦੀ ਕਹਿੰਦੇ ਅਸੀਂ ਕੋਟੀ ਸੇਖਾਂ ਪੁਲਿਸ ਨੇ ਸਾਨੂੰ ਭੇਜਿਆ ਉੱਥੇ ਥਾਣੇਦਾਰ ਫਿਰ ਮਾਮੀ ਅਤੇ ਮਾਮੀ ਨੇ ਮੇਰੀ ਮਦਰ ਨੇ ਕੋਈ ਪੈਰ ਅਸੀਂ ਜੁੱਤੀ ਨਹੀਂ ਪਾਈ ਮਾਮੀ ਨੇ ਵੀ ਨਹੀਂ ਪਾਈ ਨੰਗੇ ਸਿਰ ਭੱਜ ਗਏ ਪਿੰਡ ਪਿੰਡ ਥੋੜ੍ਹਾ ਜਿਹਾ ਪਿੰਡ ਤੋਂ ਥੋੜ੍ਹਾ ਜਿਹਾ ਖੇਤਾਂ 'ਚ ਰਹਿੰਦੇ ਸੀ ਮਾਮਾ ਜੀ ਜਿਵੇਂ ਡੇਰਾ ਕਹਿੰਦੇ ਜਿਵੇਂ ਡੇਰਾ ਕਹਿੰਦੇ ਆ ਤੇ ਰੋਂਦੇ ਰੋਂਦੇ ਸਰਪੰਚ ਕੋਲ ਗਏ ਏਦਾਂ ਉਹ ਇਸੇ ਖਾਂ ਕੋਲ ਥਾਣੇ 'ਚ ਗਏ ਉਹਨਾਂ ਨੇ ਕਿਹਾ ਕਿ ਉਹ ਤੇ ਜੀਰੇ ਵਾਲੇ ਲੈ ਗਏ ਨੇ ਜੀਰੇ ਗਏ ਜੀਰੇ ਫਿਰ ਪਤਾ ਲੱਗਾ ਅਗਲੇ ਦਿਨ ਉਹਦੇ ਨਾਲ ਕੋਈ ਟੈਲੀਫੋਨ ਵਗੈਰਾ ਇੱਦਾਂ ਦਾ ਕੋਈ ਸੁਵਿਧਾ ਨਹੀਂ ਸੀ ਹੁੰਦੀ ਤਾਂ ਉੱਥੇ ਜੀਰੇ ਗਏ ਜੀਰੇ ਵਾਲਿਆਂ ਨੇ ਕਹਿਤਾ ਕਿ ਉੱਥੇ ਫਿਰੋਜ਼ਪੁਰ ਲੈ ਗਏ ਨੇ ਜਦ ਫਿਰੋਜ਼ਪੁਰ ਕਈ ਦਿਨ ਲੰਘੇ ਤੇ ਪਤਾ ਲੱਗਿਆ ਕਿ ਉਹ ਮਾਮੇ ਜੀ ਦਾ ਕੋਈ ਪਤਾ ਨਹੀਂ ਚੱਲ ਰਿਹਾ ਤੇ ਜਦ ਉੱਥੇ ਇੱਕ ਪਿੰਡ ਦਾ ਬੰਦਾ ਇਸੇ ਖਾਂ ਦੇ ਕੋਟ ਦਾ ਉਹਨਾਂ ਤੋਂ ਪਤਾ ਚੱਲਿਆ ਜਾਂ ਇੱਕ ਸਾਡੀ ਫੈਮਿਲੀ 'ਚ ਸੀ ਟਾਊਟ ਤੇ ਉਹਨਾਂ ਉਹਦੇ ਪੁਲਿਸ ਨਾਲ ਲਿੰਕ ਹੈਗੇ ਸੀ ਤੁਹਾਡੀ ਫੈਮਿਲੀ ਦੇ ਵਿੱਚੋਂ ਟਾਊਟ ਤੁਸੀਂ ਬਹੁਤ ਵੱਡਾ ਸ਼ਬਦ ਯੂਜ਼ ਕਰ ਰਹੇ ਹੋ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਹੀ ਕੋਈ ਇਹੋ ਜਿਹਾ ਬੰਦਾ ਸੀ ਜਿਹਨੇ ਮੁਖਬਰੀ ਕੀਤੀ ਬਸ ਇਹੀ ਰੋਣਾ ਹੈ ਜੀ ਇਹੀ ਰੋਣਾ ਹੈ ਜੀ ਪਿੰਡ ਦੇ ਬੰਦੇ ਹਮਾਇਤ ਕਰਨ ਵਾਲੇ ਸੀ ਕਿ ਬਚ ਜੇ ਸਾਡੀ ਫੈਮਿਲੀ ਦੇ ਵਿੱਚੋਂ ਹੀ ਇਹ ਸੀ ਕਿ ਸਾਨੂੰ ਪੁਲਿਸ ਦਾ ਰੈਂਕ ਮਿਲ ਜਾ ਠੀਕ ਹੈ ਜੀ ਤਾਂ ਸਾਨੂੰ ਕੋਈ ਇਨਾਮ ਮਿਲ ਜੇ ਇਹ ਕੋਈ ਹੁਣ ਦੀ ਗੱਲ ਨਹੀਂ ਬਹੁਤ ਸਦੀਆਂ ਤੋਂ ਫੈਮਿਲੀਆਂ ਦੇ ਵਿੱਚ ਆਉਂਦਾ ਰਿਹਾ ਹੁੰਦਾ ਰਿਹਾ ਸਿੱਖ ਕੌਮ 'ਚ ਹੁੰਦਾ ਰਿਹਾ ਅੱਛਾ ਜੀ ਜਦ ਉੱਥੇ ਬੰਦੇ ਤੋਂ ਪਤਾ ਲੱਗਿਆ ਕਿ ਇੱਥੇ ਬੰਦਾ ਟੰਗਿਆ ਸੀਗਾ ਉੱਪਰ ਉਹਨੂੰ ਮਾਰਦੇ ਸੀਗੇ ਅਤੇ ਉਹ ਲੜਕੀ ਬਾਰੇ ਪੁੱਛਦੇ ਸੀ ਵੀ ਉਹ ਕਿੱਥੇ ਨੇ ਤੁਹਾਨੂੰ ਪਤਾ ਦੱਸੋ ਉਹ ਕਹਿੰਦਾ ਸੀਗਾ ਮੇਰੀ ਘਰਵਾਲੀ ਨੂੰ ਪਤਾ ਹੋਏਗਾ ਮੈਨੂੰ ਕੁਛ ਨਹੀਂ ਪਤਾ ਵਿਚਾਰਾ ਇੰਨਾ ਤਰਲੇ ਲੈਂਦਾ ਰਿਹਾ ਕਹਿੰਦੇ ਕਿ ਪਤਾ ਨਹੀਂ ਵੀ ਉੱਤੇ ਟੰਗਿਆ ਹੋਇਆ ਮਰ ਗਿਆ ਮਾਰ ਨਾਲ ਜਾਂ ਉਹਨੂੰ ਉੱਤੇ ਟੰਗਿਆ ਹੋਇਆ ਭੁੱਲ ਗਿਆ ਸ਼ਰਾਬੀ ਹੋਏ ਸੀ ਪੁਲਿਸ ਵਾਲੇ ਕਿੱਦਾਂ ਕਿੱਦਾਂ ਕਿਹੜੇ ਥਾਣੇ ਦੇ ਵਿੱਚ ਇਹ ਜੀਰੇ ਕਹਿੰਦੇ ਸੀਗੇ ਜਦ ਕੋਟੀ ਸਿੱਖਾਂ ਤੋਂ ਜੀਰੇ ਲੈ ਗਏ ਸੀ ਜੀਰੇ ਵਾਲਿਆਂ ਨੇ ਕਿਹਾ ਫਿਰੋਜ਼ਪੁਰ ਲੈ ਗਏ ਇਹ ਫਿਰੋਜ਼ਪੁਰ ਜਦ ਪਹੁੰਚੇ ਤੇ ਫਿਰੋਜ਼ਪੁਰ ਵਾਲਿਆਂ ਵੱਲੋਂ ਪਤਾ ਲੱਗਿਆ ਕਿ ਇੱਦਾਂ ਇੱਕ ਬੰਦਾ ਸੀ ਉੱਥੇ ਕੈਦੀ ਜਾਂ ਕੋਈ ਆਪਣੇ ਕਰਕੇ ਹੋਏਗਾ ਜਾਣਦੇ ਪਛਾਣਦਿਆਂ ਪਤਾ ਚੱਲ ਹੀ ਜਾਂਦਾ ਵਿੱਚੋਂ ਉਹਨਾਂ ਕਿਹਾ ਕਿ ਇਹ ਇੱਦਾਂ ਟੰਗਿਆ ਸੀਗਾ ਬੰਦਾ ਉਹਦੀ ਜੁੱਤੀ ਬਾਹਰ ਪਈ ਸੀਗੀ ਉਸ ਤੋਂ ਬਾਅਦ ਪੁਲਿਸ ਵਾਲੇ ਉਹਦੀ ਚੀਕਾਂ ਆਉਂਦੀਆਂ ਸੀ ਆਵਾਜ਼ਾਂ ਆਉਂਦੀਆਂ ਸੀ ਮਾਰਦੇ ਅਤੇ ਮੈਨੂੰ ਕੋਈ ਪਤਾ ਨਹੀਂ ਅਤੇ ਪੁਲਿਸ ਵਾਲੇ ਸ਼ਰਾਬੀ ਹੋਏ ਸੀਗੇ ਅਤੇ ਉਹਨੂੰ ਉੱਤੇ ਛੱਡਿਆ ਜਾਂ ਉੱਤੇ ਮਰ ਗਿਆ ਤਾਂ ਛੱਡਿਆ ਜਾਂ ਉਹਨੂੰ ਜਿੰਦੇ ਨੂੰ ਛੱਡਿਆ ਤਾਂ ਉਹ ਬਾਅਦ 'ਚ ਮਰ ਗਿਆ ਇਸ ਗੱਲ ਦੀ ਕੋਈ ਸ਼ਨਾਖਤ ਨਹੀਂ ਹੋ ਸਕੀ ਜਦ ਕਈ ਦਿਨਾਂ ਬਾਅਦ ਮੇਰੇ ਮਦਰਾਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗਿਆ ਕਿ ਇੱਦਾਂ ਇੱਦਾਂ ਆ ਗੱਲ ਉਹ ਪਿੰਡ ਵਾਲਿਆਂ ਦੇ ਦੱਸਣ ਦੇ ਉੱਤੇ ਜਿਹੜੇ ਬੰਦੇ ਨੇ ਦੱਸਿਆ ਸੀ ਉਹਦਾ ਹੀ ਸੱਚ ਮੰਨ ਕੇ ਜੋ ਰੀਤੀ ਰਸਮਾਂ ਸੀ ਮਕਾਨਾਂ ਆਈਆਂ ਭੋਗ ਪਾਏ ਗਏ ਇੱਕ ਆਪਣੇ ਮਨ ਨੂੰ ਤਸੱਲੀ ਦੇਣ ਵਾਸਤੇ ਪਰ ਪੁਲਿਸ ਵਾਲਿਆਂ ਨੇ ਨਾ ਕੋਈ ਉਹਦਾ ਸ਼ਨਾਖਤ ਦਿੱਤੀ ਹੈ ਨਾ ਉਹਦੀ ਡੈੱਡ ਬੋਡੀ ਦਿੱਤੀ ਹੈ ਨਾ ਕੋਈ ਪੁਲਿਸ ਵਾਲੇ ਮੰਨੇ ਨਾ ਕੋਈ ਵਿਚਾਰੇ ਭੋਲੇ ਭਾਲੇ ਲੋਕ ਸੀ ਉਸ ਤੋਂ ਮਰਨ ਤੋਂ ਬਾਅਦ ਮੈਨੂੰ ਇੱਦਾਂ ਪਤਾ ਲੱਗਿਆ ਕਿ ਮੇਰੇ ਮਦਰ ਜਦ ਰੋਣ ਲੱਗੇ ਕਿ ਸਾਨੂੰ ਪਤਾ ਲੱਗਿਆ ਮਾਮਾ ਜੀ ਦੀ ਡੈਥ ਹੋ ਗਈ ਹੈ ਮੰਮੀ ਰੋਂਦੇ ਰੋਂਦੇ ਕਹਿੰਦੇ ਮੇਰੇ ਤੇ ਮੰਮੀ ਡੈਡੀ ਨੇ ਮੇਰੇ ਮਾਂ ਪਿਓ ਨੇ ਮਸਾਂ ਮਲਵੇ ਸੀ ਇਸ ਬੱਚੇ ਦੀ ਵੇਟ ਕਰਦਿਆਂ ਮੇਰੇ ਮਾਮਾ ਜੀ ਦੀ ਵੇਟ ਕਰਦਿਆਂ 8 ਕੁੜੀਆਂ ਜੰਮੀਆਂ ਸੀ
ਠੀਕ ਹੈ। ਮੇਰੇ ਮਦਰ ਨਾਲੇ ਆਪਣੇ ਆਪ ਨੂੰ ਰੋਈ ਜਾਂਦੇ ਸੀ, ਪਿੱਟੀ ਜਾਂਦੇ ਸੀ, ਇੱਦਾਂ ਅਸੀਂ ਆਪਣੀ ਮਦਰ ਦੇ ਹੱਥ ਫੜਦੇ ਸੀ ਤੇ ਮੰਮੀ ਕਹਿੰਦੀ ਸੀ ਨਹੀਂ ਮੇਰਾ ਭਰਾ ਮਰ ਗਿਆ, ਮੇਰੇ ਭਰਾ ਨੂੰ ਕਿਸੇ ਨਹੀਂ ਛਡਾਇਆ। ਇੱਦਾਂ ਉਹਨਾਂ ਦੀ ਮੌਤ ਬੁਰੀ ਹਾਲਤ ਨਾਲ ਕੀਤੀ ਸੀ ਔਰ ਬਿਲਕੁਲ ਭਲੇ ਮਾਨਸ ਮਾਮਾ ਜੀ ਸੀਗੇ ਤੇ ਛੋਟੇ ਜਿਹੇ ਕੱਦ ਦੇ ਸੀਗੇ। ਉਹਨਾਂ ਕੋਈ ਵੀ ਏ ਬੀ ਸੀ ਇੱਦਾਂ ਦਾ ਕੋਈ ਚਾਤਰ ਚਲਾਕੀ ਨਹੀਂ ਸੀ ਹੈਗੀ ਕਿ ਉਹ ਕਿਸੇ ਨੇ ਕਿਸੇ ਨਾਲ ਲਿੰਕ ਰੱਖ ਸਕਣ, ਪੋਲੀਟੀਕਲ ਬੰਦੇ ਨਾਲ ਲਿੰਕ ਰੱਖ ਸਕਣ ਜਾਂ ਕੋਈ ਪੁਲਿਸ ਵਾਲੇ ਨਾਲ ਲਿੰਕ ਰੱਖ ਸਕਣ। ਬਿਲਕੁਲ ਆਮ ਉਹ ਘਰੇਲੂ ਬੰਦੇ ਕਹਿ ਲਓ ਜਿਹੜੇ ਪੂਰੀ ਤਰ੍ਹਾਂ ਪੰਜਾਬੀ ਵੀ ਨਹੀਂ ਸੀ ਬੋਲ ਸਕਦੇ। ਅੱਠ ਧੀਆਂ ਤੋਂ ਬਾਅਦ ਤੁਹਾਡੇ ਨਾਨਾ ਜੀ ਦੇ ਘਰ ਤੁਹਾਡੇ ਮਾਮਾ ਜੀ ਦਾ ਜਨਮ? ਬਿਲਕੁਲ ਮਾਮਾ ਜੀ ਦਾ ਜਨਮ ਹੋਇਆ ਸੀ। ਠੀਕ ਹੈ ਜੀ। ਜਦ ਮੇਰੇ ਮਦਰ ਵਿਰਲਾਪ ਕਰਦੇ ਸੀ ਫਿਰ ਸਾਨੂੰ ਪਤਾ ਲੱਗਿਆ ਕਿ ਮਾਮਾ ਜੀ ਦੀ ਡੈਥ ਹੋ ਗਈ, ਪੁਲਿਸ ਵਾਲਿਆਂ ਨੇ ਮਾਰ ਦਿੱਤਾ। ਫਿਰ ਉਸ ਤੋਂ ਬਾਅਦ ਮਾਮੀ ਜੀ ਵਿਚਾਰੇ ਨੂੰ ਇੰਨੀ ਪੁਲਿਸ ਦੀ ਦਹਿਸ਼ਤ ਬਹਿ ਗਈ ਸੀਗੀ ਦਿਲ ਦੇ ਵਿੱਚ। ਜਦ ਪੁਲਿਸ ਦੂਰੋਂ ਆਉਂਦੀ ਸੀ ਨਾ ਮਾਮੀ ਗਰਮੀਆਂ ਦੇ ਵਿੱਚ ਰਜਾਈ 'ਚ ਵੜ ਜਾਂਦੀ ਸੀ ਕਿ ਇਹਨਾਂ ਪੁਲਿਸ ਵਾਲਿਆਂ ਨੇ ਟੋਰਚਰ ਕੀਤਾ ਸੀਗਾ। ਫਿਰ ਵੀ ਉਸ ਤੋਂ ਬਾਅਦ ਇੱਦਾਂ ਜਿਹੜੇ ਬੱਚਿਆਂ ਨੂੰ ਲੋਕ ਪੀਰਾਂ ਫਕੀਰਾਂ 'ਤੇ ਜਾ ਕੇ ਮੱਥੇ ਟੇਕ ਟੇਕ ਕੇ ਲਾਦ ਮੰਗਦੇ ਆ, ਉੱਥੇ ਮੇਰੀ ਮਾਮੀ ਜੀ ਕਹਿੰਦੇ ਹੁੰਦੇ ਸੀ ਹੇ ਰੱਬਾ ਮੈਨੂੰ ਦੋ ਬੱਚੇ ਦਿੱਤੇ ਆ, ਦੋ ਬੱਚੇ ਮੇਰੇ ਪੁਲਿਸ ਵਾਲੇ ਨਾ ਮਾਰ ਦੇਣ, ਮੈਨੂੰ ਵੀ ਨਾ ਮਾਰ ਦੇਣ, ਨਾ ਹੋਵੇ ਤੇ ਮੇਰੀ ਧੀ ਦੇ ਬੱਚੇ ਵੀ ਮਰ ਜਾਣ, ਮੇਰੇ ਪਰਿਵਾਰ ਮੇਰੀ ਧੀ ਦਾ ਜਿਹੜੇ ਸਹੁਰੇ ਘਰ ਦਾ ਉਹ ਵੀ ਪਰਿਵਾਰ ਮਰ ਜੇ ਤੇ ਮੈਨੂੰ ਪੁਲਿਸ ਵਾਲੇ ਛੱਡ ਦੇਣਗੇ। ਫਿਰ ਇੱਕ ਮਾਂ ਦੇ ਲਈ ਬਹੁਤ ਔਖੀ ਗੱਲ ਹੁੰਦੀ, ਬਹੁਤ ਔਖੀ ਗੱਲ ਹੁੰਦੀ ਕਿ ਮੇਰੇ ਬੱਚੇ ਮਰ ਜਾਣੇ ਆ, ਮੇਰੇ ਬੱਚਿਆਂ ਨੂੰ ਕੁਛ ਹੋ ਜਾਵੇ ਤਾਂ ਕਿ ਮੇਰੀ ਬੇਟੀ ਨੂੰ ਕੁਛ ਹੋ ਜਾਵੇ ਤਾਂ ਕਿ ਜਿਹੜੀ ਫੈਮਿਲੀ ਆ ਮੇਰੇ ਬੱਚੇ ਬਚ ਜਾਣ, ਉਹਦੀ ਜਾਨ ਬਚ ਜਾਵੇ। ਹਾਂ ਬਿਲਕੁਲ, ਹਰੇਕ ਮਾਂ ਇਹ ਦੁਆ ਕਰਦੀ ਹੈ ਕਿ ਮੇਰੀ ਧੀ ਆਪਣੇ ਸਹੁਰੇ ਘਰ ਸੁਖੀ ਵਸੇ। ਹਾਂਜੀ, ਸੁਖੀ ਵਸੇ। ਪਰ ਤੁਹਾਡੇ ਮਾਮੀ ਜੀ ਉਹ ਔਰਤ ਇੰਨੀ ਮਜਬੂਰ ਸੀ ਕਿ ਉਹ ਇਹ ਦੁਆ ਕਰ ਰਹੀ ਸੀ ਕਿ ਮੇਰੀ ਧੀ ਦੇ ਬੱਚੇ ਮਰ ਜਾਣ। ਹਾਂਜੀ ਹਾਂਜੀ, ਇਹ ਸਾਨੂੰ ਅੱਖਾਂ ਸੁਣਨ ਦਾ ਔਰ ਕੰਨਾਂ ਨਾਲ ਸੁਣਨ ਦਾ ਅੱਖੀ ਦੇਖਣ ਦਾ ਮੈਂ ਅੱਜ ਇਸ ਚੀਜ਼ ਤੋਂ ਕਈ ਪਰਿਵਾਰ ਪ੍ਰਭਾਵਿਤ ਹੋਏ ਨੇ। ਫਿਰ ਕਈ ਸਾਲ ਮੈਨੂੰ ਕੋਈ ਆਈਡੀਆ ਨਹੀਂ ਹੈਗਾ ਕਿੰਨੇ ਚਿਰ ਬਾਅਦ ਮਾਮੀ ਨੂੰ ਕਿੰਨਾ ਚਿਰ ਟੋਰਚਰ ਕੀਤਾ, ਕਦੀ ਉਹ ਪੁਲਿਸ ਦੇ ਪੈਸੇ ਭਰ ਕੇ ਆਵੇ, ਕਦੀ ਤਰਲੇ ਮਿੰਨਤਾਂ ਕਰੇ ਤਾਂ ਪੁਲਿਸ ਵਾਲੇ ਕਹਿਣ ਵੀ ਨਹੀਂ ਇੱਦਾਂ ਗੱਲ ਨਹੀਂ ਬਣਨੀ ਹੈਗੀ, ਫਿਰ ਮਾਮੀ ਜੀ ਨੂੰ ਥਾਣੇ ਜਾਣਾ ਪੈਣਾ ਕਰਨਾ, ਕਦੀ ਕੁਛ ਕਦੀ ਕੁਛ। ਉਸ ਤੋਂ ਬਾਅਦ ਜਦ ਮਾਮੀ ਜੀ ਨੇ ਸੁੱਖਣਾ ਸੀ, ਇੱਕ ਦਿਨ ਉਹ ਵੀ ਸੁੱਖਣਾ ਪੂਰੀ ਹੋ ਗਈ ਜਿਸ ਦਿਨ ਪਤਾ ਲੱਗਿਆ ਕਿ ਮੇਰੀ ਮਾਮਾ ਜੀ ਦਾ ਜਵਾਈ ਅਤੇ ਦੋ ਬੱਚੇ ਉਹਦੇ, ਦੋ ਉਹਦੇ ਭਰਾ ਅਤੇ ਦੋ ਕੁੜਮ ਕੁੜਮਣੀ, ਇੱਕ ਨਨਾਣ ਔਰ ਦੋ ਜੇਠ, 10 ਜੀ ਜਦ ਮਾਰੇ ਇਹਨਾਂ ਨੇ, ਮੁਕਾਬਲਾ ਬਣਾ ਕੇ ਬੰਬ ਮਾਰੇ ਕਿਤੇ ਮਹਾਰਾਸ਼ਟਰ ਦੇ ਵਿੱਚ, ਉਹ ਇੱਕ ਨਿਊਜ਼ ਪੇਪਰ ਦੇ ਰਾਹੀਂ ਪੁਲਿਸ ਵਾਲਿਆਂ ਨੇ ਭੇਜਿਆ ਜਾਂ ਕਿਸੇ ਨੇ ਭੇਜਿਆ ਕਿ ਇਹ ਲੋਕ ਤੁਹਾਡੇ ਮਾਰੇ ਗਏ ਆ। ਇੱਕ ਤਾਂ ਮੇਰੀ ਮਾਮੀ ਜੀ ਦੀ ਸੁੱਖਣਾ ਪੂਰੀ ਹੋ ਗਈ, ਇੱਕ ਉਹਨਾਂ ਨੂੰ ਇਹ ਹੋਇਆ ਕਿ ਅਸੀਂ ਹੁਣ ਇੰਨਾ ਦੁੱਖ ਚੱਲ ਕੇ ਆਪਣੇ ਸੀਨੇ ਦੇ ਉੱਤੇ, ਇੱਕ ਧੀ ਸੀ, ਧੀ ਦੇ ਬੱਚੇ ਸੀ, ਉਹਦੇ ਪਰਿਵਾਰ ਨੂੰ ਚਲੋ ਕਹਿ ਲਓ ਵੀ ਦੂਰ ਦੀ ਰਿਸ਼ਤੇਦਾਰੀ ਕਹਿ ਲਓ, ਕਿ ਉਹ ਵੀ ਮਾਮੀ ਜੀ ਨੂੰ ਮਤਲਬ ਕਿ ਉਸ ਚੀਜ਼ ਦਾ ਵੀ ਰੋਣਾ ਪਿੱਟਣਾ ਤਾਂ ਜ਼ਰੂਰ ਹੋਇਆ ਇਸ ਚੀਜ਼ ਦਾ, ਪਰ ਉਹਨਾਂ ਨੂੰ ਇਹ ਹੋਇਆ ਕਿ ਮੇਰੇ ਦੋ ਬੱਚੇ ਹੁਣ ਸ਼ਾਇਦ ਪੁਲਿਸ ਛੱਡ ਦੇਗੀ। ਫਿਰ ਉਹਨਾਂ ਨੇ ਉਹ ਜਿਹੜੀ ਕਟਿੰਗ ਸੀਗੀ ਉਹ ਇੱਦਾਂ ਦੀਵਾਰ 'ਤੇ ਚਿਪਕਾ ਕੇ ਰੱਖੀ ਸੀ ਕਿ ਪੁਲਿਸ ਵਾਲੇ ਆਉਣਗੇ ਅਸੀਂ ਕਹਿ ਦਿਆਂਗੇ ਕਿ ਆਹ ਹੁਣ ਨਾ ਸਾਨੂੰ ਕੁਛ ਕਿਉਂ। ਮਾਮੀ ਪਾਗਲ ਹੋ ਗਈ ਸੀਗੀ, ਪੁਲਿਸ ਦਾ ਇੰਨਾ ਜ਼ਿਆਦਾ ਡਰ ਹੋ ਗਿਆ ਸੀ ਕਿ ਮਾਮੀ ਦੂਰੋਂ ਹੀ ਕਹਿੰਦੀ ਸੀਗੀ ਕਿ ਉਹ ਅਖਬਾਰ 'ਤੇ ਵੇਖ ਲਿਓ, ਅਖਬਾਰ 'ਤੇ ਵੇਖ ਲਿਓ, ਇੱਦਾਂ ਕਰ ਦਿੰਦੀ ਸੀ। ਹਾਂ ਕਹਿੰਦੀ ਸੀ ਇੱਦਾਂ ਅਖਬਾਰ 'ਤੇ ਵੇਖ ਲਿਓ, ਅਖਬਾਰ 'ਤੇ ਵੇਖ ਲਿਓ, ਸਾਨੂੰ ਕੁਛ ਨਾ ਕਿਉਂ, ਇੱਦਾਂ ਰਜਾਈ ਦੇ ਵਿੱਚ ਫਿਰ ਵੜ ਜਾਂਦੀ ਸੀ। ਮਤਲਬ ਚੰਗਾ ਭਲਾ ਪਰਿਵਾਰ। ਹਾਂਜੀ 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 ਹਾਂਜੀ, ਅਤੇ ਖੇਤੀ ਕਰਨ ਵਾਲਾ ਪਰਿਵਾਰ ਸੀ। ਬਸ ਇੱਕ ਉਹ ਬੇਟੀ ਦੇ ਵਿਆਹ ਨੇ ਪੂਰੀ ਜ਼ਿੰਦਗੀ ਬਦਲ ਦਿੱਤੀ। ਜ਼ਿੰਦਗੀ ਕਈ ਪਰਿਵਾਰਾਂ ਤੋਂ ਇੰਨਾ ਹੁਣ ਤੱਕ ਦੇ ਪਰਿਵਾਰ ਉੱਠੇ ਨਹੀਂ ਹੈਗੇ ਜਿੱਦਾਂ ਉਹ ਤਸ਼ੱਦਦ ਹੋਇਆ। ਸਾਡੇ ਮਾਸੀਆਂ ਦੇ ਨਾਂ ਲਿਖੇ ਗਏ, ਮਾਸੀਆਂ ਟੋਰਚਰ ਹੋਈਆਂ, ਮਾਸੀ ਦੀਆਂ ਕੁੜੀਆਂ ਹੋਈਆਂ, ਜਿੱਦਾਂ ਕਿ ਇਹਨਾਂ ਦੇ ਸਾਰਿਆਂ ਦੇ ਥਾਣੇ ਵਾਲਿਆਂ ਨੇ ਆਉਣਾ ਕਰਨਾ, ਨਾਮ ਲਿਖ ਕੇ ਲੈ ਕੇ ਜਾਣੇ ਕਿ ਨਹੀਂ ਤੁਹਾਡੇ ਤੋਂ ਇੱਦਾਂ ਇੱਦਾਂ ਦੀ ਰਿਸ਼ਤੇਦਾਰੀ ਉੱਥੇ ਤੁਹਾਡਾ ਹੋ ਗਿਆ। ਫਿਰ ਕਹਿ ਵੀ ਦੇਣਾ ਮਦਰ ਹੁਣਾਂ ਨੇ ਕਿ ਉਹ ਤੇ ਸਾਡਾ ਭਰਾ ਤੇ ਮਰ ਗਿਆ, ਅਸੀਂ ਹੁਣ ਕੀ ਕਰ ਸਕਦੇ ਹਾਂ। ਪਰ ਪੁਲਿਸ ਵਾਲਿਆਂ ਨੂੰ ਇਹ ਹੁੰਦਾ ਸੀ ਕਿ ਹੁਣ ਉਹ ਮਰੇ ਨਹੀਂ ਜਿੰਨਾ ਚਿਰ। ਫਿਰ ਉਸ ਤੋਂ ਬਾਅਦ ਜਦ ਉਹਨਾਂ ਦੀ ਨਿਊਜ਼ ਮਿਲੀ ਕਿ ਉਹ ਇੰਨੇ ਬੰਦੇ ਮਾਰਤੇ ਆ, ਕਹਿੰਦੇ ਵੀ ਉਹਨਾਂ ਦਾ ਇੱਕ ਲੜਕਾ ਸੀਗਾ ਜਿਹੜਾ ਜੇਠ ਦਾ ਲੜਕਾ ਸੀ, ਉਹ ਸੱਚੇ ਪਾਤਸ਼ਾਹ ਜਾਣੇ ਕਿ ਕਹਿੰਦੇ ਕਿ ਕੋਈ ਆਲੇ 'ਚ ਲੁੱਕ ਗਿਆ ਸੀ ਜਾਂ ਮੰਜੀ ਥੱਲੇ ਲੁੱਕ ਗਿਆ ਸੀ ਜਾਂ ਕਿੱਦਾਂ ਜਾਂ ਵੈਸੇ ਭੱਜ ਗਿਆ ਸੀ। ਉਹ ਦੱਸਣ ਵਿੱਚ ਬਾਅਦ 'ਚ ਇੱਦਾਂ ਵੀ ਆਈ ਕਿ ਉਹ ਪੁਲਿਸ ਵਾਲਿਆਂ ਨੇ ਲੈ ਲਿਆ ਸੀ, ਫਿਰ ਜਿੰਦਾ ਵੀ ਪੁਲਿਸ ਵਾਲੇ ਉਹਨੂੰ ਲੈ ਗਏ ਸੀ, ਪਤਾ ਨਹੀਂ ਉਹਦੀ ਆਈਡੈਂਟੀ ਖਤਮ ਕੀਤੀ ਜਾਂ ਉਹਨੂੰ ਮਾਰਿਆ, ਉਹਦਾ ਕੁਛ ਸੱਚ ਨਹੀਂ ਅਜੇ ਮਤਲਬ ਕਿ ਪਤਾ ਨਹੀਂ। ਮਤਲਬ ਉਸ ਵੇਲੇ ਤਾਂ ਕੁਝ ਆਉਂਦਾ ਸੀ? ਹਾਂਜੀ ਹਾਂਜੀ, ਉਸ ਵੇਲੇ ਤੱਕ ਜਾਂਦਾ ਸੀ, ਦੱਸਣ ਵਿੱਚ ਜੋ ਆਇਆ ਸੀ। ਮਤਲਬ ਜਿਸ ਫੈਮਿਲੀ ਦੇ ਵਿੱਚ ਤੁਹਾਡੀ ਕਜ਼ਨ ਦਾ ਵਿਆਹ ਹੁੰਦਾ ਹੈ, ਤੁਹਾਡੇ ਮਾਮਾ ਜੀ ਦੀ ਬੇਟੀ ਜਿਸ ਦਾ ਨਾਮ ਤੁਸੀਂ ਜੱਸੀ ਲੈ ਰਹੇ ਹੋ, ਹਾਂਜੀ ਹਾਂਜੀ, ਉਹਦਾ ਵਿਆਹ ਹੁੰਦਾ ਹੈ, ਉਸ ਫੈਮਿਲੀ ਦੇ ਨਾਲ ਪੁਲਿਸ ਨੂੰ ਕੀ ਪ੍ਰੋਬਲਮ ਸੀ?
ਇਹ ਤਾਂ ਹੁਣ ਪੁਲਿਸ ਵਾਲੇ ਦੱਸ ਸਕਦੇ ਆ। ਉਹ ਦੌਰ ਸੀ ਇਦਾਂ ਦਾ, ਇੱਕ ਫੈਮਿਲੀ ਨੇ ਉਹ ਤੇ ਮਾਮੀ ਜੀ ਦੀ ਤੇ ਲੜਕੀ ਸੀਗੀ ਤੇ ਜਿਹੜੇ ਮਾਮਾ ਜੀ ਵੱਡੇ ਸੀ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਭੈਣਾਂ ਦਾ ਕੋਈ ਲੈਣਾ ਦੇ, ਦੂਰੋਂ ਤੀਰੋਂ ਤੋਂ ਕੋਈ ਫੋਨ ਦੀ ਸੁਵਿਧਾ ਨਹੀਂ ਸੀ। ਉਹ ਤੇ ਚਿੱਠੀਆਂ ਰਾਹੀਂ ਪਤਾ ਲੱਗਦਾ ਹੁੰਦਾ ਸੀ ਕਿ ਇਹ ਚੀਜ਼ ਹੋ ਗਈ ਤੇ ਆਹ ਹੋ ਗਈ, ਤੇ ਉਹਨਾਂ ਦੇ ਨਾਲ ਕੀ ਲੈਣਾ ਦੇਣਾ ਸੀ। मतलब के उस तो बाद तक कुछ पता नहीं सी लग्या भी ना वो मिले सी ना मामा जी कदी मिले सी ना वो जद उथो चले गए सी उथो चले जानते भी फतवा मिलिया सी मन डर सी मामा जी पूरा डर हावी होया तो उन्हां दा सच होया उदां ही मौत होई खाड़कुआं नूं क्योंकि उस दौर दे विच इह हुंदा सी कि खाणा खाण लई किसे दे वी घर आ जांदे सी, है ना, जे तां उहनां नूं खाणा खवांदे सी तां वी मरदे सी, जे नहीं खवांदे सी तां वी मरदे सी। उह थोड़ा समझणा चाहांगे कि उह क्यों हुंदा सी, ਉਹ ਕਿਉਂ ਮਰਦੇ ਸੀ। ਉਹ ਖਾੜਕੂ ਦੇ ਇੱਦਾਂ ਹੁੰਦਾ ਸੀ ਵੀ ਗੁਰੂ ਨਾਨਕ ਸਾਹਿਬ ਦੇ ਘਰ ਆ ਕੇ ਤੇ ਸਿੱਖੀ ਸਿਧਾਂਤ ਦੇ ਵਿੱਚ ਜੇ ਕੋਈ ਭੁੱਖਾ ਆਇਆ ਤੇ ਉਹਨਾਂ ਇਹ ਨਹੀਂ ਦੇਖਿਆ ਇਹ ਖਾੜਕੂ ਹੈ ਜਾਂ ਮੁਸਲਮਾਨ ਹੈ ਜਾਂ ਕੋਈ ਹਿੰਦੂ ਹੈ, ਜਿਹੜਾ ਕੋਈ ਚੱਲ ਕੇ ਆਇਆ ਭੁੱਖਾ ਉਹਨੂੰ ਇਸ ਚੀਜ਼ ਨਾਲ ਫੈਮਿਲੀ ਜਾਂ ਕੁਛ ਵੀ ਇਹ ਵੀ ਸੀ ਲੰਗਰ ਜੋ ਸਿੱਖ ਹੈਗਾ ਸਿੱਖ ਨੇ ਹਰ ਇੱਕ ਨੂੰ ਲੰਗਰ ਛਕਾਉਣਾ ਹੁੰਦਾ। ਜੇ ਤੁਸੀਂ ਪੁਲਿਸ ਵਾਲੇ ਜਾਂਦੇ ਆ ਤੇ ਪੁਲਿਸ ਵਾਲਿਆਂ ਦੇ ਅੱਗੇ ਲੋਕ इज्जत मान दिता जांदा। इसे तरह ही हैगा गुरु नानक साहब दा सिद्धांत है कि भुखा चल के आवे भावे कोई मुसलमान है कोई सिख है, वह कुछ सिख आइडेंटिटी नाल नहीं सी परिवार खाना खवांदे, वह इस करके खवांदे सी कि साडे घर कोई भुखा है। ਇਹ ਚੀਜ਼ ਨਹੀਂ ਕਹਿ ਸਕਦੇ ਕਿ ਉਹਦੇ ਨਾਲ ਕੋਈ ਗੌਰਮੈਂਟ ਦੇ ਖਿਲਾਫ ਜਿਹੜੀਆਂ ਫੈਮਿਲੀਆਂ ਨੇ ਉਹ ਉੱਠ ਕੇ ਉਹਨਾਂ ਦੀ ਹੈਲਪ ਕਰ ਰਹੀਆਂ ਨੇ, ਨਾ ਉਹ ਤਾਂ ਇੱਕ ਭੁੱਖਾ ਆਇਆ ਬੰਦਾ ਭੁੱਖੇ ਨੂੰ ਰੋਟੀ ਖਵਾਈ ਜਿਹਨੇ ਮੰਗਿਆ ਜਿਹਨੂੰ ਜ਼ਰੂਰਤ ਸੀ। ਜ਼ਰੂਰਤਮੰਦ ਨੂੰ ਗੁਰੂ ਸਾਹਿਬ ਦਾ ਸਿਧਾਂਤ ਹੈ ਕਿ ਜ਼ਰੂਰਤਮੰਦ ਨੂੰ ਖਾਣਾ ਖਵਾਓ, ਭਾਵੇਂ ਕੋਈ ਵੀ ਮੁਸਲਮਾਨ ਆਇਆ ਹਿੰਦੂ ਆਇਆ ਖਾੜਕੂ ਆਇਆ ਜਾਂ ਕੋਈ ਗੈਰ ਖਾੜਕੂ ਆਇਆ। ਗੁਰੂ ਸਾਹਿਬ ਦਾ ਸਿਧਾਂਤ ਇਹ ਸੀ, ਪਰ ਬਾਅਦ ਦੇ ਵਿੱਚ ਪੁਲਿਸ ਜਿਸ ਤਰ੍ਹਾਂ ਉਹਨਾਂ ਪਰਿਵਾਰਾਂ ਨੂੰ ਪਰੇਸ਼ਾਨ ਕਰਦੀ ਸੀ ਉਸ ਦਾ ਖਮਿਆਜ਼ਾ ਤੇ ਤੁਸੀਂ ਵੀ ਉਹ ਪੁਲਿਸ ਬਾਹਰੋਂ ਥੋੜੀ ਆਈ ਸੀ, ਪੁਲਿਸ ਤੇ ਸਿੱਖ ਹੀ ਸੀ, ਸਿੱਖ ਹੀ ਪੁਲਿਸ ਵਾਲੇ ਸੀ, ਸਿੱਖ ਹੀ ਸਾਡੇ ਮਾਮਾ ਜੀ ਸੀਗੇ, ਸਿੱਖ ਹੀ ਲੜਕੀ ਸਿੱਖ ਹੀ ਉਹ ਪਰਿਵਾਰ ਸੀਗਾ। ਉੱਥੇ ਕੋਈ ਇੱਕ ਨਾਮ ਦਿੱਤਾ ਗਿਆ ਖਾੜਕੂ ਨਾਮ ਦੇ ਕੇ ਇਸ ਚੀਜ਼ ਤੋਂ ਪ੍ਰਭਾਵਿਤ ਕੀਤਾ ਗਿਆ, ਇਸ ਚੀਜ਼ ਤੇ ਪ੍ਰਭਾਵਿਤ ਹੋਏ ਵੀ ਖਾੜਕੂ ਹੈ, ਇਹ ਖਾੜਕੂ ਦੇ ਨਾਲ ਇੱਦਾਂ ਹੋਣਾ ਚਾਹੀਦਾ, ਖੜਕੂ ਨਾਲ ਜੋ ਲਿੰਕ ਰੱਖੇਗਾ। ਹਾਲਾਂਕਿ ਮਾਮਾ ਜੀ ਮੈਂ ਤੁਹਾਨੂੰ ਦੱਸਿਆ ਸਿੰਪਲ ਬਿਲਕੁਲ, ਹੋਰ ਮਤਲਬ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਮਾਤਾ ਜੀ ਅੱਠ ਭੈਣਾਂ ਸੀਗੀਆਂ ਤੇ ਭਰਾ ਕੋਈ ਹੋਰ ਵੀ ਸੀ ਇਸ ਮਾਮਾ ਜੀ? ਉਹਨਾਂ ਦੇ ਵੱਡੇ ਮਾਮਾ ਜੀ ਸੀ, ਵੱਡੇ ਮਾਮਾ ਜੀ ਸਾਡੇ ਬ੍ਰਦਰ ਸੀ, ਫਿਰ ਉਹਨਾਂ ਨੇ ਕਿਉਂਕਿ ਮਾਮੀ ਜੀ ਕੁਛ ਜਿਹੜੇ ਛੋਟੇ ਮਾਮੀ ਜੀ ਇਹ ਵੀ ਚਾਹੁੰਦੇ ਸੀ ਵੀ ਉਹ ਕਹਿੰਦੇ ਸੀ ਵੀ ਇਕੱਲਾ ਹੀ ਹੋਰ ਕੋਈ ਭੈਣ ਭਰਾ ਨਹੀਂ ਹੈਗਾ, ਉਹਨਾਂ ਦਾ ਵੀ ਇੱਕ ਇਹ ਸੀ ਪਿੱਛੇ ਕਿ ਅਸੀਂ ਤਾਂ ਫਸੇ ਹੀ ਹੈ ਕਿਸੇ ਹੋਰ ਨੂੰ ਨਾ ਫਸਾਈਏ ਤੇ ਦੱਸਦੇ ਨਹੀਂ ਸੀ ਹੁੰਦੇ ਕਿਸੇ ਨੂੰ। ਫਿਰ ਮਾਮਾ ਜੀ ਵੱਡੇ ਆ ਕੇ ਮਾਮੀ ਜੀ ਨੂੰ ਕਿਹਾ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਤੇ ਮਤਲਬ ਕਿ ਇੱਦਾਂ ਜੇ ਹੁੰਦਾ ਤੇ ਅਸੀਂ ਪੈਰਵਾਈ ਕਿੱਥੋਂ ਕਰਨਾ ਸੀ, ਉਹ ਤਾਂ ਮਾਰਨ ਦੇ ਇਰਾਦੇ ਨਾਲ ਲੈ ਗਏ ਸੀ, ਮਾਰ ਦਿੱਤਾ ਉਹਨਾਂ ਨੇ। ਅਸੀਂ ਬਹੁਤ ਵਾਰ ਉਸ ਦੌਰ ਦੀ ਗੱਲ ਕਰਦੇ ਹਾਂ, 80 ਤੇ 90 ਦੇ ਦਹਾਕੇ ਦੀ, ਹਾਂਜੀ ਹਾਂਜੀ, ਭਾਈ ਜਸਵੰਤ ਸਿੰਘ ਖਾਲੜਾ ਦੀ ਵੀ ਗੱਲ ਕਰਦੇ ਹਾਂ, ਹਾਂਜੀ, ਲਾਵਾਰਿਸ ਲਾਸ਼ਾਂ ਦੇ ਵਾਰਿਸ ਵੀ ਸੀ, ਉਹ ਖੁਦ ਲਾਵਾਰਿਸ ਬਣ ਗਏ, ਸਾਡੇ ਲਾਵਾਰਿਸ ਬਣੇ ਮਾਮਾ ਜੀ। ਤੇ ਉਸੇ ਪਰਿਵਾਰ ਚੋਂ ਉਹੀ ਘਟਨਾ ਤੁਹਾਡੇ ਪਰਿਵਾਰ ਦੇ ਵਿੱਚ ਰਿਪੀਟ ਹੋਈ ਕਿ ਲਾਸ਼ ਵੀ ਨਹੀਂ ਲੱਭੀ ਹੈਗੀ, ਕੋਈ ਆਇਡੈਂਟੀ ਨਹੀਂ ਦਿੱਤੀ ਉਹਨਾਂ ਨੇ ਕਿ ਹਾਂ ਜੈਸ ਜਾਂ ਨੋ ਮਰਿਆ ਜਾਂ ਜਿੰਦਾ ਸੀ, ਲੈ ਕੇ ਨਹੀਂ ਗਏ ਹੈਗੇ, ਹਾਲਾਂਕਿ ਅੱਖਾਂ ਦੇ ਸਾਹਮਣੇ ਲੈ ਕੇ ਗਏ ਆ। ਤਰਲੇ ਮਿੰਨਤਾਂ ਬਹੁਤ ਕੀਤੀਆਂ ਮਾਮਾ ਜੀ। ਕਿੰਨੇ ਕੁ ਦਿਨ ਲੱਭਦੇ ਰਹੇ ਤੁਸੀਂ? ਮੇਰੇ ਖਿਆਲ 15-20 ਦਿਨ ਲੱਭਿਆ ਬਹੁਤ।
ਫਿਰੋਜ਼ਪੁਰ ਪੁਲਿਸ ਲੈ ਗਏ ਸੀਗੇ ਸੀ ਐਸ ਸਟਾਫ ਫਿਰੋਜ਼ਪੁਰ ਸੀ ਐਸ ਸਟਾਫ ਜਾਂ ਕਿੱਦਾਂ ਹੈਗਾ ਮੈਨੂੰ ਕਿ ਉਹ ਨੌਲੇਜ ਨਹੀਂ ਹੈਗੀ ਪੁਲਿਸ ਦੀ ਤਾਂ ਉੱਥੇ ਕਹਿੰਦੇ ਉੱਤੇ ਟੰਗਿਆ ਸੀ ਪਤਾ ਨਹੀਂ ਫਿਰ ਆਵਾਜ਼ ਬੰਦ ਹੋ ਗਈ ਸੀ ਆਉਣ ਅਤੇ ਪੁਲਿਸ ਵਾਲੇ ਸ਼ਰਾਬੀ ਸੀਗੇ ਉਹਨੂੰ ਟੰਗੇ ਨੂੰ ਛੱਡ ਦਿੱਤਾ ਜਾਂ ਤਾਂ ਨਾ ਮਾਰ ਕੇ ਛੱਡਿਆ ਜਾਂ ਮਰੇ ਨੂੰ ਛੱਡ ਦਿੱਤਾ ਬਾਅਦ 'ਚ ਮਰ ਗਿਆ ਇੱਦਾਂ ਇਸ ਤੋਂ ਪਤਾ ਲੱਗਿਆ ਫਿਰ ਉਹ ਪੁਲਿਸ ਵਾਲੇ ਜਾਣ ਸਕਦੇ ਸੀ ਉਸ ਟਾਈਮ ਦੇ ਅਤੇ ਕਿੱਦਾਂ ਕੋਈ ਅਤੇ ਫੈਮਿਲੀ ਬਹੁਤ ਭੋਲੇ ਸੀਗੇ ਨਹੀਂ ਪਿੱਛੇ ਜਾ ਪਾਏ ਉਹਨਾਂ ਤੋਂ ਆਪਣੀਆਂ ਜਾਨਾਂ ਲੈ ਕੇ ਮਸਾਂ ਮਤਲਬ ਕਿ ਲੋਕ ਆਪੋ ਆਪਣੇ ਘਰਾਂ 'ਚ ਵੜਦੇ ਸੀ ਇਸ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿਉਂਕਿ ਉਸ ਵੇਲੇ ਤੁਸੀਂ ਤਕਰੀਬਨ ਜਿਵੇਂ ਆਫ ਦੀ ਰਿਕਾਰਡ ਮੈਨੂੰ ਦੱਸ ਰਹੇ ਸੀ ਕਿ 14 ਤੋਂ 15 ਸਾਲ 15 ਸਾਲ ਦੇ ਹਾਂਜੀ ਇੰਨੀ ਛੋਟੀ ਉਮਰ ਵੀ ਨਹੀਂ ਸੀ ਕਿ ਤੁਸੀਂ ਸਮਝ ਨਾ ਸਕੋ ਕਿ ਹੋ ਕੀ ਰਿਹਾ ਹੈ ਸਾਰੀ ਸਮਝਦੇ ਸੀ ਕਿਸ ਤਰ੍ਹਾਂ ਤੁਹਾਡੇ ਮਨ ਤੇ ਉਸ ਘਟਨਾ ਨੇ ਅਸਰ ਕੀਤਾ ਨਹੀਂ ਉਹ ਉਸ ਟਾਈਮ ਤੇ ਉਹ ਜਿੱਦਾਂ ਕਹਿ ਲਓ ਕਿ ਬੰਦਾ ਇਮੋਸ਼ਨਲ ਹੁੰਦਾ ਟੌਰਚਰ ਹੁੰਦਾ ਬੱਚਾ ਵੀ ਬੱਚੇ ਹੀ ਸੀਗੇ ਕਿ ਕਹਿ ਲਓ ਮਚੋਰ ਨਹੀਂ ਸੀਗੇ ਉਦੋਂ ਤੇ ਇੱਕ ਇਮੋਸ਼ਨਲ ਚੀਜ਼ਾਂ ਨੂੰ ਵੇਖ ਕੇ ਟੌਰਚਰ ਹੁੰਦੇ ਸੀਗੇ ਕਿ ਰਾਤ ਨੂੰ ਜੋ ਜਿਵੇਂ ਮਦਰ ਰੋਂਦੇ ਸੀ ਜਾਂ ਮਾਮਾ ਜੀ ਭੱਜਦੇ ਸੀ ਜਾਂ ਟਰੈਕਟਰ ਇੱਦਾਂ ਹੀ ਰਾਤ ਨੂੰ ਕੰਨਾਂ 'ਚ ਵਰਤਣ ਲੱਗਿਆ ਸੀ ਅੱਛਾ ਉਹ ਸੇਮ ਆਵਾਜ਼ਾਂ ਤੁਹਾਨੂੰ ਰਾਤ ਨੂੰ ਸੁਣਦੀਆਂ ਸੀ ਬਿਲਕੁਲ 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 ਜਿਹਨੇ ਤੁਸੀਂ ਦੇਖੀ ਸਾਨੂੰ ਜੇ ਇਦਾਂ ਵੀ ਪੁਲਿਸ ਦੇਖਦੀ ਸੀ ਪੁਲਿਸ ਤੇ ਅਸੀਂ ਕਹਿੰਦੇ ਸਾਂ ਵੀ ਫਿਰ ਉਦਾਂ ਹੀ ਆ ਗਿਆ ਫਿਰ ਹੋਰ ਕਿਸੇ ਨੂੰ ਫੜਨ ਆ ਗਿਆ ਸਾਨੂੰ ਲੈਣ ਆ ਗਿਆ ਇਦਾਂ ਹੁੰਦਾ ਸੀ ਤੁਹਾਡੇ ਮਾਮਾ ਜੀ ਜਿਨ੍ਹਾਂ ਨੂੰ ਲਿਜਾਇਆ ਗਿਆ ਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਟੌਰਚਰ ਹੋਇਆ ਉਹਨਾਂ ਦੀ ਫੈਮਿਲੀ ਦੇ ਵਿੱਚ ਫਿਰ ਕੌਣ ਕੌਣ ਸੀ ਹਾਂ ਮਾਮੀ ਜੀ ਹੈਗੇ ਆ ਬਹੁਤ ਬਜ਼ੁਰਗ ਹੋ ਗਏ ਨੇ ਹਾਲੇ ਹੈਗੇ ਨੇ ਹਾਂ ਟੌਰਚਰ ਬਹੁਤ ਹੋਇਆ ਪਰ ਹੈਗੇ ਅੱਜ ਹੁਣ ਉਹਨਾਂ ਤੋਂ ਬੋਲਿਆ ਨਹੀਂ ਜਾਂਦਾ ਮਤਲਬ ਕਿ ਇੱਦਾਂ ਦੀ ਮਾਮਾ ਜੀ ਲੜਕੇ ਦੋਨਾਂ ਦੀ ਡੈਥ ਹੋ ਗਈ ਹੈ ਹੁਣ ਉਹਨਾਂ ਦੀਆਂ ਫਿਰ ਆਦਤ ਆ ਕੇ ਮੈਂ ਕਹਿ ਲਾਂ ਕਿ ਫਿਰ ਲੇਡੀਜ਼ ਨੂੰ ਹੀ ਭੁਗਤਣਾ ਪੈਂਦਾ ਹੁਣ ਦੋ ਮਾਮੇ ਦੀਆਂ ਨੋਹਾਂ ਹੈਗੀਆਂ ਉਹਨਾਂ ਦੇ ਮਾਮਾ ਜੀ ਦੇ ਲੜਕਿਆਂ ਦੀ ਵੀ ਡੈਥ ਹੋ ਗਈ ਹੈ ਤੇ ਉਹਨਾਂ ਦੇ ਬੱਚੇ ਉਹਨਾਂ ਦੀ ਡੈਥ ਨੈਚੁਰਲ ਹੋਈ ਆ ਨੈਚੁਰਲੀ ਹੋ ਗਈ ਸੀ ਉਹਨਾਂ ਦੀ ਬੱਚੇ ਬਹੁਤ ਟੌਰਚਰ ਹੋਏ ਬੱਚੇ ਛੋਟੇ ਸੀ ਨਾ ਮੈਂਟਲੀ ਟੌਰਚਰ ਹੋਏ ਮੈਂਟਲੀ ਟੌਰਚਰ ਹੋ ਕੇ ਮਤਲਬ ਘਰ ਦੇ ਵਿੱਚ ਇੱਦਾਂ ਮਤਲਬ ਕਿ ਉਹ ਵਿਚਾਰੇ ਤੁਰੇ ਫਿਰਦੇ ਹੁੰਦੇ ਸੀ ਜਿੱਦਾਂ ਕੋਈ ਇਲਾਜ ਕਰਾਉਣ ਵਾਸਤੇ ਤੱਕ ਪਹੁੰਚਿਆ ਨਹੀਂ ਜਾਂ ਉਹਨਾਂ ਨੂੰ ਕੋਈ ਇਸ ਚੀਜ਼ ਦੀ ਸਮਝ ਨਹੀਂ ਆਈ ਬਹੁਤ ਵੱਡਾ ਮੈਂਟਲੀ ਟਰੋਮਾ ਸੀ ਉਹਨਾਂ ਦੇ ਲਈ ਬਹੁਤ ਮੈਂਟਲ ਟੌਰਚਰ ਹੋਈ ਫੈਮਿਲੀ ਪੂਰੀ ਫੈਮਿਲੀ ਔਰ ਪੂਰੇ ਪਰਿਵਾਰ ਹੋਏ ਆ ਫਿਰ ਕਿੰਨੇ ਸਾਲ ਇਹੀ ਸਿਲਸਿਲਾ ਚੱਲਦਾ ਰਿਹਾ ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਮਾਮਾ ਜੀ ਤੋਂ ਬਾਅਦ ਤੁਹਾਡੇ ਮਾਮੀ ਜੀ ਨੂੰ ਪੁਲਿਸ ਪਰੇਸ਼ਾਨ ਕਰਦੀ ਸੀ ਫਿਰ ਕਿੰਨੇ ਸਾਲ ਇਹ ਸਿਲਸਿਲਾ 10 ਤੋਂ 15 ਸਾਲ 10 ਤੋਂ 12 ਸਾਲ ਚੱਲਦਾ ਰਿਹਾ 15 ਹੋ ਸਕਦੇ ਨੇ ਪਰ ਮੈਂ ਆਈਡੀਆ ਲਾ ਕੇ ਦੱਸਾਂ ਵੀ 10 ਤੋਂ 12 ਸਾਲ ਤਾਂ ਚੱਲਦਾ ਰਿਹਾ ਕਦੇ ਪੁਲਿਸ ਨੂੰ ਪੁੱਛਿਆ ਨਹੀਂ ਜਾਂਦਾ ਸੀਗਾ ਪਿੰਡ ਵਾਲੇ ਇਕੱਠੇ ਹੋ ਕੇ ਪੁੱਛਦੇ ਨਹੀਂ ਸੀ ਵੀ ਕਸੂਰ ਕੀ ਹੈ ਇਹਨਾਂ ਦਾ ਕਸੂਰ ਕੀ ਹੈ ਕਿਸੇ ਦੀ ਹਿੰਮਤ ਨਹੀਂ ਸੀ ਜਦੋਂ ਪੁੱਛਣ ਦੀ ਬਹੁਤ ਡਰਦੇ ਸੀਗੇ ਸਰਪੰਚ ਵੀ ਡਰਦੇ ਸੀਗੇ ਇਹਨਾਂ ਚੀਜ਼ਾਂ ਤੋਂ ਜਿਹੜਾ ਕੋਈ ਸਰਪੰਚ ਗੱਲ ਕਰਦਾ ਸੀ ਅਤੇ ਸਰਕਾਰੀ ਲੈਵਲ 'ਤੇ ਕਰਦਾ ਸੀ ਜਿਸ ਤਰ੍ਹਾਂ ਤੁਸੀਂ ਟਾਊਟ ਦੀ ਗੱਲ ਕਰ ਰਹੇ ਸੀ ਤੁਹਾਡੀ ਫੈਮਿਲੀ ਦੇ ਵਿੱਚੋਂ ਹੀ ਟਾਊਟ ਸੀ ਸਾਡੀ ਫੈਮਿਲੀ ਦੇ ਵਿੱਚ ਟਾਊਟ ਸੀ ਕਿ ਉਹ CID ਦਿੰਦੇ ਸੀਗੇ ਵੀ ਉਹਨਾਂ ਦੇ ਬੱਚੇ ਵੀ ਮਤਲਬ ਕਿ ਪੁਲਿਸ ਭਰਤੀ ਕਰ ਲਏ ਸੀ ਉਹਨਾਂ ਨੇ ਜੋ ਤੁਹਾਡੀ ਫੈਮਿਲੀ ਦੇ ਵਿੱਚੋਂ ਇਨਫੋਰਮੇਸ਼ਨ ਪੁਲਿਸ ਨੂੰ ਦਿੰਦੇ ਸੀ ਉਹਨਾਂ ਦੇ ਬੱਚਿਆਂ ਨੂੰ ਪੁਲਿਸ ਦੀ ਨੌਕਰੀ ਦਿੱਤੀ ਗਈ ਸੀ ਤੇ ਉਹਨਾਂ ਦੇ ਉਹਨਾਂ ਖੁਦ ਨੂੰ ਵੀ ਨੌਕਰੀ ਦਿੱਤੀ ਗਈ ਸੀ ਇਸ ਘਟਨਾਕ੍ਰਮ ਤੋਂ ਬਾਅਦ ਉਹਨਾਂ ਨੂੰ ਤਰੱਕੀ ਵੀ ਮਿਲੀ ਹੋਏਗੀ ਤਰੱਕੀ ਮਿਲੀ ਹਾਂਜੀ ਹਾਂਜੀ ਜਿੱਥੇ ਕਿ ਅਸੀਂ ਕਰਤੇ ਕੁਛ ਨਹੀਂ ਸਕਦੇ ਮੇਰੇ ਫਾਦਰ ਜਿਹੜੇ ਬਹੁਤ ਇਹਨਾਂ ਚੀਜ਼ਾਂ ਨੂੰ ਸੀਰੀਅਸ ਲੈਂਦੇ ਨੇ ਮਾਮਾ ਜੀ ਨਹੀਂ ਸੀ ਇੰਨੇ ਸੀਰੀਅਸ ਹੁੰਦੇ ਕਿਉਂਕਿ ਉਹਨਾਂ ਵਿਚਾਰਿਆਂ ਨੂੰ ਇੰਨਾ ਪਤਾ ਨਹੀਂ ਸੀ ਮੇਰੇ ਫਾਦਰ ਬਹੁਤ ਕਹਿ ਲਓ ਕਿ ਕੱਟੜ ਸੁਭਾਅ ਦੇ ਸੀ ਉਹਨਾਂ ਨੇ ਉਹਨਾਂ ਨਾਲ ਰਿਸ਼ਤੇਦਾਰੀ 'ਚ ਬੋਲਣਾ ਛੱਡਿਆ ਸੀ ਸਾਰੇ ਮਿਲਣ ਵਰਤਣ ਲੱਗ ਗਏ ਸੀ ਮੇਰੇ ਫਾਦਰ ਨਹੀਂ ਸੀ ਉਹਨਾਂ ਨਾਲ ਬੋਲਦੇ ਹੁੰਦੇ ਉਸ ਵੇਲੇ ਅੰਦੇਸ਼ਾ ਨਹੀਂ ਸੀ ਕਿ ਇਹੀ ਬੰਦਾ ਹੈ ਸਾਡੇ ਪਰਿਵਾਰ ਦੇ ਵਿੱਚ ਜਿਹੜਾ ਸਾਡੀ ਲੰਕਾ ਢਾ ਰਿਹਾ ਬਿਲਕੁਲ ਹੈਗਾ ਸੀ ਫਿਰ ਵੀ ਕੁਛ ਨਹੀਂ ਕੀਤਾ ਗਿਆ ਕੀ ਕਰ ਸਕਦੇ ਸੀ ਇੱਕ ਆਪਣਾ ਪੁੱਤ ਜੰਮ ਜਾਂਦਾ ਘਰ ਤੇ ਉਹਦੇ ਤੇ ਮਾਂ ਪਿਓ ਕੁਛ ਨਹੀਂ ਕਰ ਸਕਦਾ ਤੇ ਜਿਹੜੇ ਰਿਸ਼ਤੇਦਾਰੀ 'ਚ ਹੋਣ ਤੇ ਉਹਨਾਂ ਦਾ ਕੀ ਕਰ ਸਕਦੇ ਚਲੋ ਇਹ ਤਾਂ ਤੁਹਾਡੇ ਪਰਿਵਾਰ ਦੀ ਗੱਲ ਹੈ ਹਾਂਜੀ ਹਾਂਜੀ ਉਹ ਦੌਰ ਇੱਦਾਂ ਦਾ ਸੀਗਾ ਵੀ ਬਹੁਤ ਸਾਰੇ ਉਸਨੂੰ ਚਲੋ ਖੈਰ ਸਿੱਖ ਤਾਂ ਇਹ ਕਹਿੰਦੇ ਨੇ ਵੀ ਉਹਨੂੰ ਕਾਲਾ ਦੌਰ ਨਹੀਂ ਕਹਿਣਾ ਚਾਹੀਦਾ ਸਾਡੇ ਲਈ ਤਾਂ ਉਹ ਸੁਨਹਿਰੀ ਦੌਰ ਸੀ ਪਰ ਉਸ ਦੌਰ ਨੂੰ ਕਾਲੇ ਦੌਰ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀ ਬਿਲਕੁਲ ਹੋਰ ਵੀ ਬੜੇ ਆਲੇ ਦੁਆਲੇ ਇਹੋ ਜਿਹੇ ਕੇਸਿਸ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਹੋਣਗੇ ਕਿਸ ਤਰ੍ਹਾਂ ਦਾ ਮਾਹੌਲ ਸੀ ਇਹ ਸੀ ਕਾਲਾ ਦੌਰ ਤੇ ਇਸ ਕਰਕੇ ਕਹੇ ਜਿਹੜੇ ਸੰਘਰਸ਼ੀ ਲੋਕ ਨੇ ਨਾ ਉਹ ਤਾਂ ਸੰਘਰਸ਼ ਜੂਝਦੇ ਹੈਗੇ ਆ
ਤੇ ਜਿਹੜੇ ਜਿਹੜੇ ਵਿਚਾਰੇ ਜਿਵੇਂ ਮੇਰੇ ਮਾਮਾ ਜੀ ਕਹਿ ਲੋ ਇਹ ਸੰਘਰਸ਼ੀ ਲੋਕ ਨਹੀਂ ਸੀਗੇ ਨਾ ਇਹ ਆਮ ਸੀ ਇਹ ਆਮ ਲੋਕ ਸੀ ਜਿਨ੍ਹਾਂ ਨੂੰ ABC ਦਾ ਪਤਾ ਨਹੀਂ ਸੀ ਹੈਗਾ ਜਿਸ ਚੀਜ਼ ਨੂੰ ਸਮਝ ਨਹੀਂ ਸੀ ਸਕਦੇ ਵੀ ਸਾਡੇ ਘਰ ਕੌਣ ਆਇਆ ਜਾਂ ਰਿਸ਼ਤੇਦਾਰ ਕੋਈ ਸਾਡੀ CID ਨੇ ਜਿਹੜਾ ਤੁਹਾਡੀ CID ਲੈਣ ਆਇਆ ਉਹਨੂੰ ਹੀ ਪਰੋਸ ਕੇ ਥਾਲੀ ਤੇ ਠੀਕ ਹੈ ਵੀ ਇਹ ਕੋਈ ਗੱਲ ਤਾਂ ਨਹੀਂ ਕਰਦੇ ਦੇ ਨਾਲ ਜਿੱਦਾਂ ਰਿਸ਼ਤੇ ਦੀ ਗੱਲ ਚੱਲੀ ਸੀ ਇਹਦੇ ਤੇ ਪੁਲਿਸ ਵਾਲਿਆਂ ਨੂੰ ਕੀ ਪਤਾ ਸੀਗਾ ਵੀ ਇਹ ਇਹਨਾਂ ਦੇ ਕੀ ਕਰ ਰਹੇ ਨੇ ਸਾਰੀ ਪੁਲਿਸ ਵਾਲੇ ਸੀ ਏਡ ਦਿੰਦੇ ਵੀ ਤੁਸੀਂ ਰਿਸ਼ਤਾ ਕੀਤਾ ਹੈ ਤੇ ਹੁਣ ਤੁਸੀਂ ਜਵਾਬ ਵੀ ਦਿੰਦੇ ਹੋ ਤੁਸੀਂ ਡਰਦੇ ਹੋ ਵਿਚਾਰੇ ਮਾਮਾ ਜੀ ਕੁਛ ਜਵਾਬ ਨਹੀਂ ਸੀ ਦੇ ਸਕਦੇ ਬੋਸ ਜੀ ਰਿਸ਼ਤੇ ਦਾ ਇੰਨਾ ਪ੍ਰੈਸ਼ਰ ਕਿਉਂ ਸੀ ਕਿ ਰਿਸ਼ਤਾ ਕਰਨਾ ਹੀ ਕਰਨਾ ਹੈ ਮੌਤ ਦਾ ਡਰ ਮੌਤ ਦਾ ਡਰ ਸੀ ਤੇ ਜਦੋਂ ਇਹ ਸਾਰੀ ਚੀਜ਼ ਪਤਾ ਲੱਗੀ ਸੀ ਕਿ ਉਸ ਫੈਮਿਲੀ ਦੇ ਜਿਹੜੇ ਹਾਲਾਤ ਨੇ ਉਹ ਠੀਕ ਨਹੀਂ ਪੁਲਿਸ ਉਸ ਫੈਮਿਲੀ ਦੇ ਮਗਰ ਲੱਗੀ ਹੋਈ ਹੈ ਤਾਂ ਉਸ ਵੇਲੇ ਨਾ ਨਹੀਂ ਉਹ ਮਾਮਾ ਜੀ ਉਸ ਫੈਮਿਲੀ ਤੋਂ ਵੀ ਪ੍ਰਭਾਵਿਤ ਹੋਏ ਸੀ ਨਾ ਇਹ ਫੈਮਿਲੀ ਵੀ ਨਾ ਕਿਤੇ ਸਾਡਾ ਨੁਕਸਾਨ ਨਾ ਹੋ ਜੇ ਮੌਤ ਤਾਂ ਦੋਨੋਂ ਪਾਸੇ ਸੀ ਦੋਨੇ ਪਾਸੇ ਮੌਤ ਸੀ ਦੋਨੇ ਪਾਸੇ ਉਹਦੇ ਮਾਮਾ ਜੀ ਵਾਸਤੇ ਦੋਨੇ ਪਾਸੇ ਮੌਤ ਸੀਗੀ ਕਿਉਂਕਿ ਮਾਮਾ ਜੀ ਤਾਂ ਉਨਾ ਸੰਘਰਸ਼ੀ ਸੀ ਉਹ ਤੇ ਇੱਕ ਆਮ ਲੋਕ ਸੀ ਰਿਸ਼ਤਾ ਕਰ ਦਿੱਤਾ ਸੀ ਕਿਸੇ ਨੇ ਭੋਲੇ ਭਾਲੇ ਲੋਕ ਨੂੰ ਕਿਹਾ ਕਿ ਵੀ ਰਿਸ਼ਤਾ ਕਰ ਦਿਓ ਤੇ ਨਾ ਕਰ ਦਿੱਤਾ ਸੀ ਇਹ ਚੀਜ਼ ਸੀਗੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਜਿਸ ਤਰ੍ਹਾਂ ਇੱਕ ਬੰਦਾ ਹਿੱਕ ਡਾ ਕੇ ਕਹਿੰਦਾ ਨਾ ਕਿ ਜੋ ਮਰਜ਼ੀ ਹੋ ਜਾਏ ਮੇਰੇ ਨਾਲ ਉਹ ਚੀਜ਼ ਉਹ ਮਾਮੇ ਜੀ ਵਿੱਚ ਵਿਚਾਰਿਆਂ 'ਚ ਨਹੀਂ ਸੀ ਹੈਗੀ ਅਤੇ ਮਾਮਾ ਜੀ ਤਾਂ ਨਜਾਇਜ਼ ਹੀ ਉਹਨਾਂ ਦੇ ਮਤਲਬ ਕਿ ਮੌਤ ਤੋਂ ਡਰਦੇ ਹੀ ਰਿਸ਼ਤਾ ਕੀਤਾ ਮੌਤ ਤੋਂ ਡਰਦੇ ਹੀ ਵਿਆਹ ਕੀਤਾ ਮੌਤ ਤੋਂ ਡਰਦੇ ਹੀ ਕਹਿੰਦੇ ਸੀ ਵੀ ਮੇਰਾ ਟਰੈਕਟਰ ਵੀ ਲੈ ਲਓ ਅਤੇ ਮੇਰੀ ਜ਼ਮੀਨ ਵੀ ਲੈ ਲਓ ਉਹਨਾਂ ਨੂੰ ਤਾਂ ਉਸ ਟਾਈਮ 'ਤੇ ਇੱਕ ਮੌਤ ਦਿਸਦੀ ਸੀ ਵਿਚਾਰਿਆਂ ਨੂੰ ਕਿ ਮੌਤ ਮੇਰੀ ਉਹਨਾਂ ਨੇ ਮੌਤ ਮੌਤ ਆ ਗਈ ਉਹਨਾਂ ਨੂੰ ਜੇ ਰਿਸ਼ਤਾ ਨਹੀਂ ਕਰਦਾ ਤਾਂ ਵੀ ਸ਼ਾਇਦ ਆ ਸਕਦੀ ਜੇ ਕਰ ਦਿੱਤਾ ਮੈਂ ਤਾਂ ਵੀ ਆ ਗਈ ਪੁਲਿਸ ਵਾਲਿਆਂ ਵੱਲੋਂ ਪੁਲਿਸ ਵਾਲਿਆਂ ਨੇ ਇਸ ਕਰਕੇ ਇੱਕ ਕਹਾਣੀ ਤਾਂ ਰਿਸ਼ਤੇ ਤੋਂ ਚੱਲਦੀ ਹੋਰ ਮਾਮਾ ਜੀ ਦਾ ਕਸੂਰ ਤਾਂ ਕੋਈ ਹੈ ਨਹੀਂ ਨਾ ਇੱਕ ਕੁੜੀ ਜੇ ਤਾਂ ਹੁਣ ਆਉਂਦੀ ਜਾਂਦੀ ਰਹਿੰਦੀ ਕੁੜੀ ਮਾਮਾ ਜੀ ਉੱਥੇ ਜਾਂਦੇ ਸੀ ਮਿਲਦੇ ਉਹ ਤਾਂ ਕਿਤੇ ਮੇਰਾ ਖਿਆਲ ਪਤਾ ਲੱਗਿਆ ਸੀ ਕਿ ਮਹਾਰਾਸ਼ਟਰ ਦੇ ਵਿੱਚ ਕਿਤੇ ਜਾ ਕੇ ਵਸ ਗਏ ਸੀ ਸੈਟਲ ਹੋ ਗਏ ਸੀ ਸੈਟਲ ਹੋ ਗਏ ਸੀ ਹਾਂਜੀ ਤੇ ਉੱਥੇ ਜਾ ਕੇ ਫਿਰ ਮੁਕਾਬਲਾ ਬਣਾਇਆ ਗਿਆ ਉੱਥੇ ਮੁਕਾਬਲਾ ਬਣਾਇਆ ਗਿਆ ਹਾਂਜੀ ਜਿੱਥੇ ਮਾਮਾ ਜੀ ਵਿਚਾਰਿਆਂ ਨੂੰ ਮਹਾਰਾਸ਼ਟਰ ਦਾ ਕਿੱਥੇ ਪਤਾ ਉਹਨਾਂ ਨੂੰ ਤੇ ਮੇਰੇ ਸਾਡੇ ਮੇਰੇ ਸਾਡਾ ਘਰ ਇਹ ਹੈਗਾ ਇੱਥੇ ਪਟਿਆਲੇ ਡਿਸਟ੍ਰਿਕਟ ਵਿੱਚ ਉਹਨਾਂ ਨੂੰ ਤਾਂ ਉੱਥੇ ਆ ਕੇ ਨਹੀਂ ਸੀ ਪਤਾ ਲੱਗਦਾ ਹੁੰਦਾ ਵੀ ਕਿਹੜੀ ਬੱਸ 'ਤੇ ਚੜ੍ਹਨਾ ਉਹਦੇ ਨਾਲ ਤਾਂ ਇੱਕ ਜਣਾ ਆਉਂਦਾ ਹੁੰਦਾ ਸੀ ਸਾਡੇ ਪਿੰਡ ਦੇ ਨਾਲ ਨੇੜੇ ਕਿ ਪਿੰਡ ਘੁੰਗਰੂ ਅਤੇ ਮਾਮਾ ਜੀ ਕਹਿਣ ਘੁੰਗਰੂ ਨੂੰ ਕਹਿਣ ਘੁੰਗਰਾਂ ਜਾਣਾ ਅਤੇ ਫਿਰ ਆ ਕੇ ਦੱਸਣ ਵੀ ਜਦ ਮੈਂ ਪਾਸੇ ਹੋ ਜਾ ਕਰਾਂ ਤਾਂ ਲੋਕ ਮੇਰੇ ਵੱਲ ਵੇਖ ਕੇ ਹੱਸਣ ਮੇਰੇ ਮੰਮੀ ਮੇਰੀ ਨੂੰ ਕਹਿਣ ਲੋਕ ਮੇਰੇ ਇੱਦਾਂ ਭੋਲੇ ਸੀਗੇ ਵਿਚਾਰੇ ਫਿਰ ਉਹ ਪਿੰਡ 'ਚ ਸਹੀ ਨਾਂ ਨਾ ਦੱਸਣ ਆਵੇ ਤਾਂ ਲੋਕ ਫਿਰ ਕਹਿਣ ਵੀ ਇਹ ਤਾਂ ਨਾਂ ਹੀ ਹੈ ਨਹੀਂ ਅਤੇ ਕਹਿੰਦੇ ਜਦੋਂ ਮੈਂ ਪਾਸੇ ਹੋ ਜਾਵਾਂਗਾ ਤਾਂ ਲੋਕ ਉਦੋਂ ਹੱਸਿਆ ਕਰਨ ਵੈਸੇ ਤਾਂ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਪਰ ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦੀ ਹਾਂ ਹਾਂਜੀ ਕਿ ਅਸੀਂ ਜਦੋਂ ਸਿੱਖ ਇਤਿਹਾਸ ਦੇ ਪੰਨੇ ਫਰੋਲਦੇ ਹਾਂ ਨਾ ਤਾਂ ਸਾਡੇ ਸਾਹਮਣੇ ਬਹੁਤ ਸਾਰੇ ਸ਼ਹੀਦਾਂ ਦੀਆਂ ਜਿਹੜੀਆਂ ਦਾਸਤਾਨਾਂ ਨੇ ਆਉਂਦੀਆਂ ਨੇ ਥੋੜ੍ਹਾ ਅੱਗੇ ਆਉਂਦੇ ਹਾਂ ਤਾਂ ਫਿਰ ਸਾਡੇ ਜਿਹੜੇ ਜੁਝਾਰੂ ਸਿੰਘ ਨੇ ਜੋ ਖਾੜਕੂਆ 'ਚ ਸ਼ਹੀਦ ਹੋਏ ਉਹਨਾਂ ਨਾਲ ਟੋਰਚਰ ਹੋਏ ਬਹੁਤ ਸਾਰੇ ਨਾਮ ਸਾਡੇ ਸਾਹਮਣੇ ਨੇ ਸਵਾਲ ਉਹੀ ਹੈ ਕਿ ਇੰਨਾ ਸੰਘਰਸ਼ ਕਰਨ ਤੋਂ ਬਾਅਦ ਸਿੱਖਾਂ ਨੂੰ ਕੀ ਮਿਲਿਆ ਸਿੱਖਾਂ ਨੂੰ ਮਿਲਿਆ ਜੇਲ੍ਹਾਂ ਸਿੱਖਾਂ ਨੂੰ ਮਿਲਿਆ ਟੋਰਚਰ ਸਿੱਖਾਂ ਨੂੰ ਸਿੱਖਾਂ ਦੀਆਂ ਫੈਮਿਲੀਆਂ ਜਿਹੜੀਆਂ ਨੇ ਲੇਡੀਜ਼ ਕੋਈ ਡਿਵੋਰਸ ਦੇ ਕੇ ਚਲੀਆਂ ਗਈਆਂ ਪੁੱਤ ਨਸ਼ਿਆਂ 'ਤੇ ਲੱਗ ਗਏ ਇਹਨਾਂ ਦੇ ਪਿੱਛੇ ਵੀ ਸਰਕਾਰਾਂ ਹੈ ਇਹਨਾਂ ਦੇ ਪਿੱਛੇ ਵੀ ਸਰਕਾਰਾਂ ਜਿਨ੍ਹਾਂ ਦੇ ਪੁੱਤ ਨਸ਼ਿਆਂ 'ਤੇ ਲਾਏ ਨਸ਼ੇ ਐਵੇਂ ਥੋੜ੍ਹੀ ਆ ਗਏ ਨੇ ਇਹ ਖੜਕੂ ਲਹਿਰ ਜੇ ਕਹਿ ਲਓ ਸਿੱਖ ਜਿਹਨੇ ਕਿਹਾ ਵੀ ਮੈਂ ਸਿੱਖ ਹਾਂ ਆਪਣੀ ਆਇਡੈਂਟੀ ਦੱਸ ਕੇ ਸਿੱਖ ਸੰਘਰਸ਼ ਬੋਲ ਕੇ ਜਿਹਨੇ ਲੜਿਆ ਨਾ ਸੰਘਰਸ਼ ਉਹਦੇ ਪਿੱਛੇ ਫਿਰ ਗੌਰਮੈਂਟਾਂ ਨੇ ਭਾਵੇਂ ਨਸ਼ੇ ਦੀ ਮਾਰ ਨਾਲ ਮਾਰਿਆ ਅਤੇ ਭਾਵੇਂ ਉਹਨਾਂ ਨੇ ਗੋਲੀ ਨਾਲ ਮਾਰਿਆ ਭਾਵੇਂ ਉਹਨਾਂ ਨੇ ਮੈਂਟਲ ਟੋਰਚਰ ਕਰਕੇ ਮਾਰਿਆ ਜਿੱਦਾਂ ਵੀ ਮਾਰਿਆ ਜਿਹੜਾ ਬੰਦਾ ਬੋਲਿਆ ਜਿਹਨੇ ਕਿਸੇ ਸੰਘਰਸ਼ ਲੜਨਾ ਹੈਗਾ ਉਹ ਬੋਲ ਕੇ ਨਹੀਂ ਉਹ ਤਾਂ ਫਿਰ ਆਪਣੇ ਅੰਦਰ ਹੀ ਰੱਖੇਗਾ ਗੱਲ ਅੰਦਰ ਅੰਦਰੇ ਅੰਦਰ ਰੱਖ ਕੇ ਲੜ ਸਕਦਾ ਬੋਲ ਕੇ ਅੰਦਰ ਲੜ ਸਕਦਾ ਜੋ ਮੈਂ ਆਪਣੀ ਹੋ ਸਕਦਾ ਮੈਂ ਗਲਤ ਹੋਵਾਂ ਤੁਸੀਂ ਖੁਦ ਸਿੱਖੀ ਪਹਿਰਾਵੇ ਦੇ ਵਿੱਚ ਹੋ ਤੁਹਾਡੇ ਪਰਿਵਾਰ ਦੇ ਵਿੱਚ ਤਸ਼ੱਦਦ ਦੀ ਐਡੀ ਵੱਡੀ ਦਾਸਤਾਨ ਤੁਸੀਂ ਸੁਣਾਈ ਖੁਦ ਤੁਸੀਂ ਸਿੱਖ ਫਲਸਫੇ ਨੂੰ ਫੋਲੋ ਕਰਦੇ ਹੋ ਖੁਸ਼ ਹੋ ਪਛਤਾਵਾ ਤਾਂ ਨਹੀਂ ਹੁੰਦਾ ਕਦੇ ਨਹੀਂ ਪਛਤਾਵਾ ਇਸ ਤਰ੍ਹਾਂ ਇਹ ਪਛਤਾਵਾ ਇਹ ਹੈਗਾ
कि मामा जी दे जान दा पछतावा ओदा दर्द जिहड़ा ओ असीं इस चीज़ नूं करदे पर पछतावा तो हैगा जद वेख्या मदर भी टॉर्चर होई है ठीक है मामी होई है मामा वड्डे होए ने फैमिलियां नूं एडजस्ट नहीं कर पाए मेरे ब्रदर दी 28 साल दी उम्र च डैथ होई है ते मेरे मदर ने बहुत संघर्ष किया इन्हां चीज़ां फैमिली नूं संभालने ते ते हर एक लेडीज नहीं उस संघर्ष नाल लड़ सकती जां उह फैमिलियां नूं नहीं संभाल सकती उह असीं अपने अंदर दर्द संभाल सके ते तां इत्थों तक आए हुण इस टाइम जिहड़ी सानूं मार पई है इन्हां तशद्दां दे पई है सानूं इत्थों तक आउणा पिया है ये ट्रस्ट विच रह रहे असीं इक आश्रम विच गुरु आसरा ट्रस्ट फरोले गए ने जेड़े पुराने सी शायद वक्त की धूड़ भी जमी हुई सी उन्होंने उत्ते पर उन्होंने खोलना जरूरी सी जानना जरूरी सी क्योंकि साढ़े इतिहास दे विच बहुत कुछ सुनिया असी बहुत सारिया कुर्बानियां सुनिया ने जिन्हों के एक इन्हों परिवार की भी कहानी है सो अगले एपीसोड दे विच फिर हाजिर होवांगे तद तक लिए देखते रहो सच का निरंतर वहिंदा दरिया सतलुज टीवी।